अस्सलामुअलैकुम नाज़रीन। नाज़रीन कोहिनूर का बूटे में चालक मैं कलरबाजी में हूँ आपका होस्ट चाचा बूटा बबगोश या चोप। कभी कभी जब यूं बारिश हो जाती है और वो तेरी याद ही का मंजर पेश आता है। कुआ अकुआ कुआ बेसमेंट में उतरते ही दिल को खींच लग जाती है। मुनाफ़िक़ आज़म आपकी खिदमत में पेशे गोश है और मैं एक अच्छा इंसान होने की कोशिश कर चुका, लेकिन दिल है कि मानता नहीं क्या किया जाए। मेरे अंगने से तुम्हारा क्या काम है? जिसका वकील मोटा उसकी भी बड़ी बात है, गद्दे पे बिछालो और कुटना शुरू कर दो। मेरे साहब इस वक्त गोशा नशी है जनाब आशिक साहब, महाने वकील। धुंधली रैन का मिलन बिस्तर और चुपती रातें हैं, साइलेंट हो जा। वकालत की दुनिया में मैं नाज़रीन जरा मुंह देखो लगता कसाई नू बुखार चढ़े हैं, लगता नहीं डडू दे वापड़ा आकर किड्डा वड्डा करके सोफे दबा लिया। उसको पता ही नहीं कि मेरे बारे में बात हो रही है। मासूम नजर तिरखी नजर जानू जाना जुआ, उस शख्स को क्या कहूं, दिल के छाले भरते ही नहीं है। बहरहाल ये इनका बड़ा पाना मेरे अदर हैंड मेरे साथ बैठे हैं यूपी साहब साहब, इनका तल्लक मजांग से है। मजाका खेस किस्म का इनका मसला है। मजाका खेस मैं इसलिए कहता हूं कि आप मसला सुनेंगे तो आप भी घुनघरेले बालों की उलझनों में खो चुके हैं कि यार केहो जी मुसीबत है जेडी शाह साहब तक पै गए। जूबी शाह साहब आशिक साहब ये मजांगा का रैशी है। जी जी सही गल है की। जी जी पुलिस वाले की जाली वर्दी पहनना 6 महीने की सजा होती। यानी तू बाज नहीं आ रहा? नहीं तेरा हुल गया पावे इस तो भी ज्यादा वगार देता जाए। क्या ये भी खिदमत खला का जरा लोगों को अवेयरनेस ऑफ ला एक गुरु 300 वाला भी ला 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 ला। चलो ओके मजाक का ये राशि जूबी शाह साहब मेरे फैन भी बहुत बड़े हैं, मुझसे अक्सर फोन पर बातें करते रहते हैं। आज इनसे पहली दफा मुलाकात हुई है। नाज़रीन आप इनका मसला सुनेंगे तो आपने बिला अख्तियार कह देना है कि यार रहने दे कोई और मसला सुना। ऐसा गंभीर मसला, बूंदे नहीं सितारे टपके हैं कहकशां से, मसले उतर रहे हैं इस कौम पे ये अपना सारे ही आसमान से। को दवाई पीती आज? हाँ जी पीती। दिने में दवाई के बगैर तो नाज़रीन रात को मुझे नींद नहीं आती है। नाज़रीन ये एक पूरा मन तरीके से शहरी है, मजदूर टाइप आदमी है, बच्चे करके कमाते हैं, अपनी मेहनत के लिए रिज़्क़ हलाल करते हैं। नाज़रीन इनको गुज़श्ता हफ्ते 27 लाख का बिल आ गया। हैं जी? हाँ। केदा बिजली दा पानी दा मोबाइल दा किस चीज का 27 लाख बिल आया? बिल बिजली गैस नहीं होता बेटा, बिल सिर्फ कागज का होता। नहीं बेटा पानी का भी होता है। वो तो डोल जाना होटल का भी होता, लंगर करने तो जरा बाद जरा देना। तू तेरे को ले गए बकवास बान तू शुरू मेरा तो काम काम नहीं बेटा तेरी आदत है। चल अगे तोर प्रोग्राम नू क्योंकि तू एक मुसलसल टीठ इंसान। मैं सोच रहा मेरे को केड़ी गलती हो गई। क्यों मैं तेरे उते थोकता? बकवास बंद कर ला आशक, मैं आपकी तसल्ली करता हूँ। जी जूबी शाह साहब मेरा ख्याल है कि आप अपनी आंखों से खुद ही बताएं। जी चाचा जी गुजारिश आया कि मैं तो तुहानू रात नूं दस्या सीगा मैं जिस परेशानी दे विच ते जिस उलझन च पिया वां आशिक साहब मैं दस नहीं सकदा। मैं माड़ा बंदा आ मेहनत मजदूरी करदा पर आ चाचा जी ने जिहड़ी गल कीती है ना भी मेरा इन्हों का मसला सुन के हादसा निकल गया तो हूँ इन्हों की गल तो मेरा हादसा निकलता भी मैं दुख सुनाया फिकाइया बैठे ते आ चाचा बूटा जी ऐदा दी गल कर रहे हैं। मेनू 27 लाख का बिल आ गया भाजी। ओवर हो रहे हैं ओवर। 2.5 मरले का मेरा घर आ मैं घर वेचा तो 24 लाख का आ ते 27 लाख किदा पूरा कर दूंगा मैं। वो हूँ मैं चला गया मैनू किसी ने दसिया सी चाचा जी का तो मैं हूँ बहुत बाद चेता होया। मैं प्रोग्राम सुनता रहा बड़ी देर तो सुनता तो बस रब अगे इदा अरदास ही करता रहा कि रब्बा तू ही कोई राह खोल दे मेरे इदा करके कि मेरा जरा मसला हल हो जाए। निके निके बाल लैके कितने जावा कोई दुख सुनता नहीं वकील साहब फिका जा रहा मुसलसल मैं
ਵਾਰਡ ਵਾਲਿਆਂ ਦੇ ਦਫ਼ਤਰ ਗਿਆ ਜੇ ਜਿੱਦਾਂ ਦੱਸਿਆ ਚਾਚਾ ਜੀ ਨੇ ਕਿ ਮੈਂ ਤਾਂ ਮਜ਼ੰਗ ਦਾ ਰਹਿਸ਼ੀ ਹਾਂ ਅਤੇ ਡਿਫੈਂਸ ਦਾ ਤਾਂ ਹੈ ਨਹੀਂ ਗਾ ਡਿਫੈਂਸ ਵਾਲਾ ਹੁੰਦਾ ਤਾਂ ਸ਼ਾਇਦ ਮੇਰਾ ਮਸਲਾ ਹੱਲ ਵੀ ਹੋ ਜਾਂਦਾ ਬਹੁਤ ਫਿਕਾ ਮਜ਼ੰਗ ਵਾਲਾ ਆ ਮੇਰੀ ਕਿੰਨੇ ਸੁਣਨੀ ਮਾੜੇ ਬੰਦੇ ਦੀ ਬਹੁਤ ਫਿਕਾ 27 ਲੱਖ ਰੁਪਇਆ ਮੈਨੂੰ ਪਾ ਕੇ ਦਿੱਤਾ ਮੈਂ SDO ਦੇ ਪੇਸ਼ ਹੋ ਗਿਆ ਉਹਦੇ ਅੱਗੇ ਜਾ ਕੇ ਹੱਥ ਜੋੜੇ ਬੇਨਤੀ ਕੀਤੀ ਮਹਾਰਾਜ ਮੇਰਾ ਕੁਛ ਕਰੋ ਮੈਂ ਤਾਂ ਨਿੱਕੇ ਨਿੱਕੇ ਬਾਲ ਕਿੱਦਾਂ ਪਾਲਾ 27 ਲੱਖ ਰੁਪਇਆ ਕਿੱਦਾਂ ਮੈਂ ਦੇ ਸਕਦਾ ਤੁਹਾਡਾ ਕੱਚਾ ਬੇਟੇ ਉਹ ਉਹਨੇ ਪੜਿਆ ਅਤੇ ਪੜ੍ਹ ਕੇ ਉਹਦਾ ਹਾਸਾ ਜਿੱਦਾਂ ਨਿਕਲ ਜਾਂਦਾ ਨਾ ਹਾਸਾ ਜਿਹਾ ਉਹਦਾ ਨਿਕਲ ਗਿਆ ਅਤੇ ਮੈਨੂੰ ਆਖਣ ਲੱਗਾ ਵੀ ਸ਼ਾਹ ਸਾਹਿਬ ਗੱਲ ਇਹ ਆ ਕਿ ਇਹ ਮੇਰਾ ਕੰਮ ਨਹੀਂ ਇਹਨੂੰ ਲੈ ਕੇ ਐਕਸੀਡੈਂਟ ਦੇ ਕੋਲ ਚਲੇ ਜਾਓ ਚਾਚਾ ਜੀ ਐਕਸੀਡੈਂਟ ਦੇ ਕੋਲ ਚਲਾ ਗਿਆ ਅਤੇ ਉਹ ਕਹਿੰਦਾ ਜੀ ਇਹ ਮੇਰੇ ਬਾਰੇ ਦਾ ਕੰਮ ਨਹੀਂ ਗਾ ਇਹ ਤੁਹਾਨੂੰ ਲਾਹਣਾ ਪੈਣਾ ਬੜਨ ਨਹੀਂ ਦੇ ਗੱਲ ਤਾਰਨਾ ਪੈਣਾ ਯਾਨੀ ਬਿੱਲ ਅਦਾ ਕਰਨਾ ਪਵੇਗਾ ਇਹ ਬਿੱਲ ਅਦਾ ਕਰਨਾ ਪਵੇਗਾ ਆ ਬਿੱਲ ਅਦਾ ਕਰਕੇ ਤੁਸੀਂ ਮੇਰੇ ਕੋਲ ਫਿਰ ਬਿੱਲ ਲੈ ਆਓ ਫਿਕਾਂ ਬੇਟੇ ਅਤੇ ਫਿਰ ਮੈਂ ਇਹਦਾ ਕੁਛ ਇਹਦੇ ਬਾਰੇ ਸੋਚਾਂਗਾ ਕਿ ਅੱਗੋਂ ਜਿਹੜੇ ਬਿੱਲ ਨੇ ਉਹਨਾਂ 'ਚ ਐਡਜਸਟ ਕਰ ਦੂੰਗਾ ਹੁਣ ਮਹਾਰਾਜ ਇਹ ਬਿੱਲ ਜਮ੍ਹਾਂ ਕਰਾ ਕੇ ਮੇਰੀ ਲਾਸ਼ ਹੀ ਜਾਣੀ ਹੈ ਐਕਸੀਡੈਂਟ ਦੇ ਕੋਲ ਆਹ ਜਿਹੜੀਆਂ ਤਾਰਾਂ ਇਹਨਾਂ ਲਾਈਆਂ ਉਹਦੇ ਨਾਲ ਆਪ ਹੀ ਚਿੰਬੜ ਜਾਣਾ ਆ ਮੈਂ ਤਾਂ ਇਹ ਸੋਚਿਆ ਕਿ ਖੁਦਕੁਸ਼ੀ ਕਰ ਲਵਾਂ ਅੱਛਾ ਮੈਂ ਕਿਹਾ ਵੀ ਸੀ ਕਿ 27 ਲੱਖ ਨਾ ਕਰ ਥੋੜ੍ਹਾ ਕਰ ਲਾ ਇਹ ਕਿਸੇ ਨੇ ਮੰਨਣਾ ਹੀ ਨਹੀਂ ਆ ਨਹੀਂ ਤੂੰ ਆਪ ਅੱਜ ਕੱਲ੍ਹ ਡਾਇਰੈਕਟਰ ਆ 27 ਲੱਖ ਦਾ ਬਿੱਲ ਘਰ 'ਚ ਨਹੀਂ ਆਉਂਦਾ ਅੱਛਾ ਮੈਂ ਡਾਇਰੈਕਟਰ ਨੇਗਾ ਕੌਣ ਹੈ ਜੋ ਨਿਜ਼ਾਮ ਹਸਤੀ ਚਲਾ ਰਿਹਾ ਸੁਬਹ ਸੇ ਨਾ ਤਾਂ ਕਮਰਸ਼ਲ ਆ ਨਾ ਇਨਕੇ ਪਾਸ ਕੋਈ ਔਰ ਜ਼ਰੀਆ ਹੈ ਯੇ ਕੋਈ ਕੋ ਫੈਕਟਰੀ ਓਨਰ ਨਹੀਂ ਹੈ ਮਿਲ ਇਹਨਾਂ ਨਹੀਂ ਹੈ ਡੋਮੈਸਟਿਕ ਏਰੀਆ ਵੱਲ ਇਹਨਾਂ ਨੂੰ ਚਾਹੀਦਾ ਕਿਤੇ ਐਸਟੀਐਨ ਐਸਟੀਓ ਨੂੰ ਕੋਈ ਜਵਾਬ ਮੈਂ ਗੱਲ ਕੀਤੀ ਹੈ ਹਾਂਜੀ ਐਕਸੀਐਨ ਸਾਹਿਬ ਬਹਾਦਰ ਜਿਹੜੇ ਨੇ ਉਹਨਾਂ ਨੂੰ ਪਤਾ ਮੈਂ ਉਹਨਾਂ ਅੱਗੇ ਇਹ ਵੀ ਗੱਲ ਕੀਤੀ ਜਦੋਂ ਮੈਂ ਪਿੱਟਿਆਂ ਜਾ ਕੇ ਜਿੱਦਾਂ ਤੁਹਾਡੇ ਅੱਗੇ ਰੋਇਆ ਇੱਦਾਂ ਉਹਨਾਂ ਦੇ ਅੱਗੇ ਵੀ ਜਾ ਕੇ ਰੋਇਆ ਮੈਂ ਕਿਹਾ ਮਹਾਰਾਜ ਮੈਨੂੰ ਦੱਸੋ ਵੀ ਮੈਂ ਇੱਥੇ ਕੀ ਕੀਤਾ ਮੈਨੂੰ ਇਹਦਾ ਮੇਰਾ ਘਰ 'ਤੇ ਜਾ ਕੇ ਵੇਖੋ ਵਾਸ਼ਿੰਗ ਮਸ਼ੀਨ ਮੇਰੀ ਉਹ ਨਹੀਂ ਜੇ ਚੱਲਦੀ ਸੱਚੀ ਬਾਤ ਆ ਹੱਥ ਨਾਲ ਕੱਪੜੇ ਧੋਨੇ ਆ ਉਹ ਮੋਟਰ ਮੈਂ ਠੀਕ ਨਹੀਂ ਕਰਾ ਸਕਿਆ ਘਰ ਮੋਟਰ ਕੋਈ ਨਹੀਂ ਪਾਣੀ ਉੱਦਾਂ ਕੋਈ ਨਹੀਂ ਆਉਂਦਾ ਦੋ ਐਨਰਜੀ ਸੇਵਰ ਲਾਏ ਆ ਅਤੇ ਦੋ ਪੱਖੇ ਆ AC ਕੋਈ ਨਹੀਂ ਜੇ ਅਤੇ ਮੈਨੂੰ ਕਹਿੰਦਾ ਜੀ ਮੈਨੂੰ ਲੱਗਦਾ ਤੂੰ ਕਿਸੇ ਨੂੰ ਚੋਰੀ ਮੁਹੱਲੇ 'ਚ ਬਿਜਲੀ ਦਿੱਤੀ ਹੈ ਮੈਂ ਕਿਹਾ ਆ ਕੇ ਮੇਰੀਆਂ ਵਿਹੜਾ ਪੁੱਟ ਦਿਓ ਮੇਰੀਆਂ ਕੰਧਾਂ ਪੁੱਟ ਲਓ ਮਹਾਰਾਜ ਉੱਦਾਂ ਵੀ ਘਰ ਮੇਰਾ ਵਿਕਣਾ ਹੀ ਹੈ ਜਿੱਦਾਂ ਤੁਸੀਂ ਕੰਮ ਕੀਤਾ ਮੈਨੂੰ ਫਾਹੇ ਲਾ ਦਿਓ ਕਿ ਨਹੀਂ ਦਿਆਂਗਾ ਬਹੁਤ ਓਵਰ ਉਹ ਕਹਿੰਦੇ ਕਿਸੇ ਨਾ ਕਿਸੇ ਬੰਨੇ ਹੋਇਆ ਐਡੀ ਵੱਡੀ ਗਲਤੀ ਨਹੀਂ ਹੋ ਸਕਦੀ ਪਰੇਸ਼ਾਨੀ ਮੈਨੂੰ ਕੋਈ ਨਹੀਂ ਗੀ ਸਾਨੂੰ ਬਣ ਗਈ ਆ ਨਾ ਇਹ ਜੰਗਲ ਦਾ ਕਾਨੂੰਨ ਨਹੀਂ ਗਾ ਮੈਂ ਤੁਹਾਡੇ ਕੋਲ ਆ ਗਿਆ ਇਸੇ ਆਸ 'ਤੇ ਆਇਆ ਕਿ ਤੁਸੀਂ ਮੇਰਾ ਕੋਈ ਮਸਲਾ ਹੱਲ ਕਰੋਗੇ ਆ ਜੰਗਲ ਦਾ ਕਾਨੂੰਨ ਨਹੀਂ ਗਾ ਸਾਰਿਆਂ ਨੂੰ ਪਤਾ ਮੈਨੂੰ ਪਤਾ ਕਿ ਆਹ ਜਿਹੜੀ ਉਹਨਾਂ ਲਿਖਿਆ ਨਾ ਆਹ ਵੈਲਡਿੰਗ ਗਲਤ ਆ ਅੱਛਾ ਯਾਰ ਤੂੰ ਐਡੀ ਸੋਹਣੀ ਘੜੀ ਬੰਨੀ ਹੈ ਯਾਰ ਉਹਨੂੰ ਨਾ ਕਹਿ ਮੈਂ ਕਿਹਾ ਸੀ ਕਿ ਇਦਾਂ ਯਾਰ ਤੇ ਤੂੰ ਤੇ ਢਿੱਡੋਂ ਆਪਾਂ ਹੀ ਡਾਇਰੈਕਟਰ ਆ ਨਾ ਗੱਲ ਇਹ ਕਿ ਉਹਨੇ ਘੜੀ ਹੱਥੇ ਬੰਨੀ ਮੁੰਦਰੀਆਂ ਹੱਥ 'ਚ ਪਾਈਆਂ ਸੂਟ ਪਾਇਆ ਅੱਜ ਕਹਿੰਦਾ ਮੈਂ ਮੋਟਰ ਨਹੀਂ ਠੀਕ ਕਰਾ ਸਕਿਆ ਗੱਲ ਬੰਦਾ ਉਹ ਕਰੇ ਜਿਹੜੀ ਦੇਖਣ ਵਾਲੇ ਦੇ ਮੰਨਣ 'ਚ ਵੀ ਆਏ ਜੇ ਇਦਾਂ ਦਾ ਸਕ੍ਰਿਪਟ ਕਰਾਉਣਾ ਸੀ ਤਾਂ ਉਹਦਾ ਹੋਲੀਆ ਵੀ ਉਦਾਂ ਦਾ ਬਣਾਉਂਦਾ ਯਾਰ ਮੈਂ ਆਪਾਂ ਹੀ ਡਾਇਰੈਕਟਰ ਆ ਮੈਂ ਕਲਮਾਨ ਦਾ ਸਾਰਿਆਂ ਨਾਲੋਂ ਮੈਂ ਜੋ ਮਰਜ਼ੀ ਮੈਂ ਆਪ ਇੱਦਾਂ ਸਿਆਣਾ ਮੈਨੂੰ ਦੱਸੋ ਮੈਨੂੰ ਕਿਹਨੇ ਦੱਸਣਾ ਗੱਲ ਸੁਣੋ ਭਾਈ ਤੇਰਾ ਕੰਮ ਆ ਕੇ ਇੱਥੇ ਬਹਿ ਕੇ ਸਿਰਫ ਬੜਬੜ ਕਰਨੀ ਬਾਕੀ ਬਹੁਤ ਚੌਧਰੀ ਬਣਨ ਦੀ ਕੋਸ਼ਿਸ਼ ਨਾ ਕਰਿਆ ਕਰ ਠੀਕ ਹੈ ਇੱਕੋ ਹੱਥ ਨਾਲ 4-5 ਛਾਪਰ ਚੁੱਕੇ ਹੋ ਨਾ ਕਿੰਨੀ ਦੇਰ ਤੇ ਜਦੋਂ ਛਾਪਰ ਰੱਖੋ ਉਂਗਲਾਂ ਤੇਰੇ ਮੂੰਹ ਵਰਗੀਆਂ ਹੋਈਆਂ ਹੈਲੋ ਹੈਲੋ ਜੀ ਅਸਲਾਮ ਅਲੈਕਮ ਵਾਲੇਕਮ ਸਲਾਮ ਬੂਟਾ ਜੀ ਕੀ ਹਾਲ ਚਾਲ ਹੈ ਅੱਲਾ ਦਾ ਸ਼ੁਕਰ ਆਸ਼ਕ ਸਾਹਿਬ ਤੁਸੀਂ ਵੀ ਠੀਕ ਠਾਕ ਜੇ ਹਾਂਜੀ ਮੈਂ ਠੀਕ ਹੀ ਹੁੰਦਾ ਜਨਾਬ ਭਾਜਾ ਨੇ ਇੱਕ ਬੜਾ ਪਚੀਦਾ ਜਿਹਾ ਸਵਾਲ ਮੇਰੇ ਦਿਮਾਗ 'ਚ ਫਸਿਆ ਤੇ ਅਗਲੀ ਗੱਲ ਕਿ ਇਸ ਪ੍ਰੋਗਰਾਮ ਜਦੋਂ ਦਾ ਇਹ ਸ਼ੁਰੂ ਹੋਇਆ ਮੈਂ ਕੋਈ ਵੀ ਕਿਸੇ ਕਿਸਮ ਦੀ ਸਜ਼ਾ ਨਹੀਂ ਦੱਸੀ ਉਹ ਇੱਕ ਸਜ਼ਾ ਮੇਰੀ ਪਹਿਲੇ ਸੁਣ ਲਓ ਨੱਚੀ ਨਾ ਜੀ ਨੇ ਹਮ ਜਾ ਰਹੇ ਹੈ ਇਸ ਵਕਤ ਛੋਟੇ ਜਿਹੇ ਬ੍ਰੇਕ ਪਰ ਆ ਜਾਤੀ ਹੈ ਹੁਣ ਜੀ ਰਹਿਣ ਦੇ ਜਿਆਦਾ ਮਿਲਦੇ ਹਾਂ ਦੁਬਾਰਾ ਨਾਜ਼ਰੀਨ ਪ੍ਰੋਗਰਾਮ ਦੁਬਾਰਾ ਖੁਸ਼ ਆਮਦੀਦ ਬਾਤ ਕਰ ਰਹੇ ਥੇ ਹਮ ਵਕਫੇ ਪੇ ਜਾਣੇ ਸੇ ਪਹਿਲੇ ਜ਼ੂਬੀ ਸ਼ਾਹ ਸਾਹਿਬ ਸਰ ਹੈਲੋ ਹਾਂ ਜੇ ਕੌਣ ਸਾਹਿਬ ਜੀ ਮੈਂ ਕੀਤਾ ਜੀ ਦੂਸਰਾ ਵਿਆਹ ਅੱਛਾ ਤੇ ਮੈਂ ਪੁੱਛਣਾ ਚਾਹ ਰਿਹਾ ਸੀ ਕਿ ਹੁਣ ਤੀਸਰਾ ਕਿੱਦਾਂ ਕਰਾਂ ਅੱਛਾ ਕਿਉਂਕਿ ਲੋਕੀ ਕਹਿੰਦੇ ਨੇ ਕਿ ਦੂਜਾ ਵਿਆਹ ਕਰਾ ਕੇ ਬੰਦਾ ਮੁਸੀਬਤ ਚ ਫਸ ਜਾਂਦਾ ਮੈਂ ਪਹਿਲਾਂ ਕਰਾ ਕੇ ਐਡੀ ਵੱਡੀ ਮੁਸੀਬਤ ਚ ਫਸ ਗਿਆ ਸੀ ਮੈਨੂੰ ਦੂਜੇ ਦੀ ਕੋਈ ਐਡੀ ਟੈਨਸ਼ਨ ਹੀ ਨਹੀਂ ਹੋਈ ਪਹਿਲੀ ਰੋਟੀ ਨਹੀਂ ਸੀ ਦਿੰਦੀ ਪਕਾ ਕੇ ਨਹੀਂ ਨਹੀਂ ਦਿੰਦੀ ਸੀ ਫਿਰ ਦੂਜਾ ਕਾ ਚੋਕੀ ਤੱਕ ਕਿਉਂ ਯਾਰ ਰੋਟੀ ਨਹੀਂ ਸੀ ਨਾ ਪਕਾ ਕੇ ਦਿੰਦੀ ਹੁਣੇ ਤਾਂ ਤੁਸੀਂ ਮੈਨੂੰ ਕਹਿ ਦਿੰਦੇ ਸੀ ਆਹੋ ਤਾਂ ਰੋਟੀ ਨਹੀਂ ਨਾ ਪਕਾ ਕੇ ਦਿੰਦੀ ਸੀ ਅੱਛਾ ਹੁਣ ਗੱਲ ਇਹ ਆ ਕਿ ਜਿਹੜੀ ਮੈਂ ਦੂਜੀ ਵਿਆਹ ਕੇ ਲਿਆਂਦੀ ਆ ਉਹ ਪਹਿਲੀ ਦੇ ਨਾਲ ਉਹਦੀ ਅੱਡੀ ਸੱਡੀ ਲੱਗ ਗਈ ਆ ਉਹ ਕਹਿੰਦੀ ਵੀ ਤੂੰ ਉਹਨੇ ਉਹਨੂੰ ਵੀ ਆਪਣੇ ਵਰਗਾ ਕਰ ਲਿਆ ਹੁਣ ਦੋਵੇਂ ਨਹੀਂ ਦਿੰਦੀਆਂ ਹੁਣ ਮੈਂ ਸੋਚ ਰਿਹਾ ਕਿ ਮੈਂ ਹੁਣ ਆਖਰੀ ਬਾਅਦ ਰੋਟੀ ਪਾਣੀ ਤੇ ਬੰਦੇ ਨੇ ਖਾਣਾ ਘਰ ਜਾਂਦੇ ਆ
ਮੈਂ ਕੋਈ ਤੀਸਰੀ ਕਰਾਂ, ਲੇਕਿਨ ਉਹਦਾ ਕੋਈ ਤਰੀਕਾ ਦੱਸੋ। ਉਹ ਮੈਂ ਚਾਹੁੰਦਾ ਵੀ ਮਤਲਬ ਉਹਨਾਂ ਤੋਂ ਮੈਂ ਸੈਪਰੇਟ ਰੱਖਾਂ, ਹਿਸਾਬ ਕਿਤਾਬ ਸਾਰਾ ਹੋਰ ਕਰਾਂ, ਕੀ ਕਰਾਂ ਕੀ ਨਾ ਕਰਾਂ, ਕੌਣ ਦੇਗੀ? ਤੁਹਾਡੇ ਮਸਲੇ ਦਾ ਜਵਾਬ ਦਿੰਦੇ ਹਾਂ, ਤੁਸੀਂ ਸਾਡੇ ਨਾਲ ਰਵੋ, ਤੀਜੀ ਕਿਤਿਆਂ ਤੁਹਾਡਾ ਮਸਲਾ ਨਹੀਂ ਹੱਲ ਹੋਣਾ। ਸਵਾਲ ਪੈਦਾ ਹੁੰਦਾ ਕਿ ਇਹ ਦੋਵੇਂ ਨਾ ਫਰਮਾਨ ਨਾ ਹੜਦਾਰ ਬੀਵੀਆਂ ਤੁਹਾਨੂੰ ਹੀ ਕੌਣ ਲੱਭੀਆਂ? ਨਹੀਂ, ਥੋੜੀ ਜੀ ਮੇਰੀ ਵੀ ਮਿਸਟੇਕ ਹੈ ਵਿੱਚ, ਬਲਕਿ ਕਾਫੀ ਜ਼ਿਆਦਾ ਹੈ। ਮੈਂ ਤੁਸੀਂ ਜ਼ਰਾ ਗੱਲ ਕਰੋ ਜ਼ਰਾ ਮੇਰੀ ਬੀਵੀ ਦੇ ਨਾਲ ਪਲੀਜ਼। ਕਿਹੜੀ ਨਾ, ਇੱਕ ਨੰਬਰ ਨਾ ਕਿ ਦੋ ਨੰਬਰ ਨਾ, ਯਾਨੀ ਪਹਿਲੀ ਨਾ ਕਿ ਦੂਸਰੀ ਨਾ? ਨਹੀਂ ਨਹੀਂ ਦੂਸਰੀ, ਦੋ ਨੰਬਰ ਯਾਰ, ਦੂਸਰੀ ਬੀਵੀ ਹੈ ਮੇਰੀ। ਦੋ ਨੰਬਰ ਬੀਵੀ ਨਾ? ਨਹੀਂ, ਦੂਜੀ ਨਾ। ਅੱਛਾ ਅੱਛਾ ਜੀ, ਹਾਂਜੀ, ਆ ਦੋ ਨੰਬਰ ਤਿੰਨ ਨੰਬਰ ਚਾਰ ਇਹ ਬੂਟੇ ਹੋਣਾਂ ਦਾ। ਚਲੋ ਬੂਟਾ। ਅੱਛਾ ਜੀ, ਚਲੋ ਮੈਨੂੰ ਆਪਣਾ ਬੂਟਾ ਜੀ ਮੈਨੂੰ ਦੱਸੋ ਵੀ ਮੈਂ ਕੀ ਕਰਾਂ, ਮੇਰੇ ਮਸਲੇ ਦਾ ਹੱਲ? ਜ਼ਿੰਦਗੀ ਅਜ਼ਾਬ ਅਜੀਰਨ ਬੜੀ ਹੋਈ ਹੈ। ਮੇਰਾ ਖਿਆਲ ਤੂੰ ਮੈਨੂੰ ਹੇਬਾ ਕਰਦੇ। ਉਹ ਮੈਂ ਕਿਹਾ ਕੀ ਫਾਇਦਾ, ਤੁਹਾਨੂੰ ਰੋਟੀ ਨਹੀਂ ਉਹਨੇ ਪਕਾ ਕੇ ਦੇਣੀ? ਉਹ ਮੈਂ ਕਰ ਲਾਂਗਾ, ਮੈਨੂੰ ਰੋਟੀ ਪਕਵਾਉਣ ਦਾ ਬੜਾ ਫਲ ਆਉਂਦੇ ਆ। ਰੋਟੀ ਪਕਵਾਨ ਦਾ ਫਲ ਹੋਣਾ ਚਾਹੀਦਾ ਖਸਮ ਕੋਲ। ਆ ਮੈਂ ਜਾਣਦਾ, ਮੈਨੂੰ ਪਤਾ ਤੁਸੀਂ ਨਾ ਵੀ ਬੀਵੀ ਹੋਏ ਉਹਦੇ ਕੋ ਵੀ ਪਕਵਾ ਲੈਂਦੇ ਜੇ। ਮੈਂ ਤੈਨੂੰ ਦੱਸਦਾ ਮੇਰੇ ਜ਼ਾਤੀ ਆ ਤੇ ਨਾ ਜਾ ਜੇ ਤੈਨੂੰ ਪਤਾ ਲੱਗ ਗਿਆ ਤੇ। ਇੰਜ ਨਹੀਂ ਕਿਸੇ ਨੂੰ ਜ਼ਲੀਲ ਕਰੀਦਾ ਹੁੰਦਾ। ਜੇ ਮੈਂ ਆਪਣੀ ਉਮਰ ਦਾ ਹਜ਼ਾਰ ਨਹੀਂ ਕਰਦਾ ਤਾਂ ਬੇਟਾ ਤੂੰ ਤੇ ਕਰ ਲਾ ਕਿਤੇ। ਉਹ ਰਾਤ ਨੂੰ ਜਦੋਂ ਤੇਰਾ ਇੰਤਜ਼ਾਰ ਕਰ ਕਰ ਕੇ ਰੋਟੀ ਖਾ ਲੈਂਦੀ ਹੈ ਜਾਂ ਤੇਰੇ ਇੰਤਜ਼ਾਰ ਤੋਂ ਉਹਨਾਂ ਦੀ ਭੁੱਖ ਮਰ ਜਾਂਦੀ ਤੇ ਤੂੰ ਚਲਾ ਜਾਂਦਾ ਕਿ ਰੋਟੀ ਪਕਾ ਕੇ ਦੇ। ਉਹਨੂੰ ਕੀ ਲੋੜ ਆ ਰੋਟੀ ਪਕਾ ਕੇ ਦਿੰਦੀ ਉਹਦੀ ਜੁੱਤੀ? ਯਾਰ ਉਹਦਾ ਫਰਜ਼ ਬਣਦਾ ਬੂਟਾ ਜੀ। ਫਰਜ਼ ਬਣਦਾ ਤੇਰਾ ਵੀ ਕੋਈ ਫਰਜ਼ ਬਣਦਾ? ਯਾਰ ਫਿਰ ਮੇਰੀ ਇੱਕ ਆਦਤ, ਮੈਂ ਕੀ ਕਰਾਂ ਹੁਣ? ਕਿਸੇ ਨੇ ਉਹਨੂੰ ਬਾਹਰ ਲੈ ਜਾ, ਉਹਨੂੰ ਵੀ ਫੂਡ ਸਟਰੀਟ ਤੋਂ ਰੋਟੀ ਖਵਾ ਜਾ ਕੇ। ਯਾਰ ਮੇਰੇ ਜਿਹੜੇ ਸਹੁਰਿਆਂ ਦਾ ਘਰ ਆ ਉਹਦੇ ਰਸਤੇ ਚ ਫੂਡ ਸਟਰੀਟ ਆਉਂਦਾ, ਕਈ ਵਾਰੀ ਉਹ ਮੈਂ ਲੈ ਕੇ ਗਿਆ ਉਹਨੂੰ ਫੂਡ। ਉਹਦੇ ਅੱਗੋਂ ਨੀ ਲੰਘਣਾ, ਅੰਦਰ ਲੈ ਕੇ ਜਾਣਾ। ਅੰਦਰ ਵੀ ਲੈ ਜਾਗਾ ਕਿਸੇ ਦਿਨ ਬਾਬਾ, ਜਦੋਂ ਅੰਦਰ ਲੈ ਜਾਏਗਾ ਨਾ ਕਿਸੇ ਦਿਨ, ਉਦੋਂ ਅਗਲੀ ਵੀ ਤੈਨੂੰ ਰੋਟੀ ਪਕਾ ਕੇ ਦੇ ਦੇਗੀ। ਫਿਰ ਕਿਸੇ ਦਿਨ ਜਦੋਂ ਫੂਡ ਸਟਰੀਟ ਦੇ ਅੰਦਰ ਹੀ ਲੈ ਗਿਆ, ਫਿਰ ਰੋਟੀ ਮੈਂ ਕਿੱਥੋਂ ਖਾਣੀ? ਉਹ ਇੱਕ ਵਾਰੀ ਲੈ ਕੇ ਜਾਏਗਾ ਤੇ ਮੁੜ ਕੇ ਪੂਰਾ ਹਫਤਾ ਰੋਟੀ ਤੈਨੂੰ ਮਿਲੇਗੀ ਨਾ ਘਰੋਂ? ਇਹ ਕੀ ਚਵਲਾ ਮਾਰਨ ਦੇ ਤੁਸੀਂ? ਤੇ ਤੂੰ ਉਦੋਂ ਦਾ ਕੀ ਕਰਨ ਦੇ ਆ? ਗੱਲਾਂ ਬਕਵਾਸ ਕਰਦਾ ਮੇਰੇ ਨਾਲ। ਉਹ ਤੇਰੀ ਬੀਵੀ ਮੇਰੀ ਕੀ ਲੱਗਦੀ ਹੈ? ਤੁਹਾਡੀ ਜ਼ਾਰੀ ਬਾਤ ਆ, ਧੀ ਲੱਗਦੀ ਹੈ? ਮੇਰੀ ਧੀ ਲੱਗਦੀ ਹੈ ਕਿ ਸਿਰਫ ਤੈਨੂੰ ਲੱਗਦੀ ਹੈ? ਯਾਨੀ ਮਸਲੇ ਦਾ ਕੋਈ ਹੱਲ ਨਹੀਂ ਮੇਰੇ ਦਾ? ਫਿਰ ਮਸਲੇ ਦਾ ਹੱਲ ਹੈ ਕਿ ਕਾਕਾ ਟਾਈਮ ਸਿਰ ਘਰ ਜਾ ਤੇ ਟਾਈਮ ਸਿਰ ਵਾਪਸ ਆ ਕੇ ਫਿਰ ਟਾਈਮ ਸਿਰ ਆਪਣੇ ਘਰ ਜਾ। ਯਾਰ ਉਹਨੂੰ ਤੂੰ ਟਾਈਮ ਸਿਰ ਘਰ ਜਾਣ ਦਾ ਮਸ਼ਵਰਾ ਦੇਣੇ, ਆਪ ਤੂੰ ਵੇਖ ਆਪਣਾ ਹਿਸਾਬ ਦੇਖ, ਤੂੰ ਤੇ ਜਾਂਦਾ ਹੀ ਨਹੀਂ, ਸਾਰੀ ਰਾਤ ਵੀ ਨਹੀਂ ਜਾਂਦਾ। ਤੈਨੂੰ ਕੀ ਤਕਲੀਫ ਹੋਈ? ਤੂੰ ਦਫ਼ਤਰ ਵੀ ਆਪਣਾ ਘਰ ਬਣਾਇਆ, ਉੱਥੇ ਇੱਕ ਚਾਚੀ ਵੀ ਰੱਖੀ। ਇਸ ਵੇਲੇ ਬੀਵੀ ਨੂੰ ਕਹਿੰਦਾ ਕਿ ਡਾਰਲਿੰਗ ਅੱਜ ਹਮ ਖਾਣਾ ਬਾਹਰ ਖਾਏਗੇ। ਸ਼ਾਮ ਨੂੰ ਆ ਕੇ ਵਿਹੜੇ ਚ ਕੁਰਸੀਆਂ ਮੇਜ਼ ਡਾ ਕੇ ਕਹਿੰਦਾ ਦੇਖੋ ਬਾਹਰ ਹੀ ਖਾ ਰਹੇ ਹੈ। ਇਹੋ ਜਿਹਾ ਮਰਦ ਹੈ। ਮੇਰੀ ਕੈਸੀ ਗੱਲ ਤੂੰ? ਉਹ ਯਾਰ ਜੀ ਬਕਵਾਸ ਨਾ ਕਰੋ, ਭੈੜੀਆਂ ਚੰਗੀਆਂ, ਬੁੱਢੀਆਂ ਅੱਛੀਆਂ, ਮਾੜੀਆਂ ਸਾਰੀਆਂ ਜ਼ਮਾਨੇ ਚ ਹੁੰਦੀਆਂ, ਨਾ ਫਰਮਾ ਬਰਦਾਰ ਵੀ ਹੁੰਦੀਆਂ ਨੇ। ਹਰ ਘਰ ਚ ਹੁੰਦਾ ਕੋਈ ਨਾ ਕੋਈ ਅੱਛਾ ਮਾੜਾ ਚੰਗਾ ਬੁੜਾ। ਤੁਸੀਂ ਉਹਦੀ ਬੀਵੀ ਨੂੰ ਸਮਝਾ ਹੀ ਦਿਓ ਨਾ ਥੋੜਾ ਜਿਹਾ, ਇਹਨੂੰ ਐਵੇਂ ਇਹਦੇ ਨਾਲ ਖਪਣ ਦੀ ਬਜਾਏ। ਮੈਂ ਉਹਨੂੰ ਸਮਝਾਇਆ, ਗੱਲ ਕਰ ਲਓ ਵੀ ਲੈਣ ਤੇ ਹੀ ਹੈ। ਆਹ ਮੈਂ ਗੱਲ ਕਰ ਲਿੱਤੀ ਹੈ, ਉਹਦੇ ਨਾਲ ਮੇਰੀ ਪਹਿਲੇ ਗੱਲ ਹੋ ਗਈ ਸੀ। ਅੱਛਾ, ਤੁਹਾਡੀ ਫੋਨ ਤੋਂ ਪਹਿਲੇ ਗੱਲ ਹੋ ਗਈ? ਨਹੀਂ, ਉਹਦੇ ਨਾਲ ਪਹਿਲੇ ਹੀ ਗੱਲ ਬਾਤ। ਚਲੋ ਫਿਰ ਚਿੜੀ ਉਡੀ ਕਾ ਉਡਾ। ਹਾਂ, ਤੂੰ ਵੀ ਉੜ ਜਾ ਕਿਤੇ। ਤੁਹਾਡੀ ਮਿਹਰਬਾਨੀ, ਮੈਂ ਤੁਹਾਡੇ ਉਹ ਕੱਖ ਤੂੰ ਆਇਆ ਸਾਡੇ ਕੋਲ ਤੇ ਨਹੀਂ ਤੇਰਾ ਮਸਲਾ ਹੱਲ ਹੋਏਗਾ। ਚਾਚਾ ਜੀ ਤੁਸੀਂ ਉਹ ਬੁੱਢੀ ਵਾਲੇ ਦਾ ਮਸਲਾ ਹੱਲ ਕਰਾਉਣ ਦਿਓ, ਉਹਦੀਆਂ ਦੋ ਨੇ ਮੇਰੀ ਤੇ ਇੱਕ ਨੇ ਵੀ ਭੱਜ ਜਾਣਾ ਆ ਛੱਡ ਕੇ, ਜੋ ਮੇਰਾ ਹਾਲ ਹੁੰਦੇ ਆ। ਉਹ ਜਨਾਬ ਤੁਸੀਂ ਸਾਡੇ ਕੋਲ ਆ ਗਏ ਜੇ, ਫਿਕਰ ਨਾ ਕਰੋ, ਅਸੀਂ ਬੈਠੇ ਆ ਨਾ। ਨਾ ਤੁਹਾਡਾ ਮੀਟਰ ਤੁਹਾਨੂੰ ਛੱਡ ਕੇ ਜਾਏਗਾ, ਨਾ ਤੁਹਾਡੀ ਬੁੱਢੀ ਕੱਟੀ ਜਾਏਗੀ, ਨਾ ਮਕਾਨ ਹੀ ਵਿਕੇਗਾ, ਨਾ ਤੁਹਾਡੇ ਬੱਚੇ ਭੁੱਖੇ ਮਰਨਗੇ। ਏਡੀ ਕੋਈ ਲੁੱਟ ਨਹੀਂ ਪਈ ਹੈਗੀ, 27 ਲੱਖ ਘਰ ਦਾ ਬਿੱਲ ਕਿਸੇ ਨੂੰ ਨਹੀਂ ਆਉਂਦਾ ਹੁੰਦਾ, ਸਾਰਿਆਂ ਨੂੰ ਪਤਾ ਹੈ ਬਕਵਾਸ ਆ। ਕੋਈ 1-2 ਲੱਖ ਕਰ ਲੈਂਦੇ ਤੇ ਲੋਕਾਂ ਨੂੰ ਯਕੀਨ ਵੀ ਆ ਜਾਂਦਾ, ਫਿਰ ਵੀ ਅਸੀਂ ਬਿਸਤ ਹੁੰਦੇ ਆ ਨਾ। ਤੁਸੀਂ ਚਾਚਾ ਜੀ ਮੈਂ ਤੁਹਾਡੀ ਆਸ ਤੇ ਆ। ਉਹ ਯਾਰ ਮੇਰੀ ਗੱਲ ਸੁਣ, ਸਾਡੀ ਦੁਨੀਆ ਉਹਨੇ ਬਣਾਈ ਆ, ਉੱਤੇ ਥੱਲੇ ਸਾਰਾ ਕੁਝ ਉਹ ਰੱਬ ਰੱਬ ਹੀ ਆ। ਰੱਬ ਦੇ ਨਾਲ ਕਿਸੇ ਬੰਦੇ ਦੀ ਮਿਸਾਲ ਵੀ ਤਰੀਕੇ ਨਾਲ ਦੇਈਦੀ, ਇਹ ਗੱਲ ਯਾਦ ਰੱਖਣਾ। ਠੀਕ ਆ ਜੀ। ਇੱਥੇ ਲੋਕੀ ਕਹਿੰਦੇ ਉੱਤੇ ਰੱਬ ਥੱਲੇ ਤੁਸੀਂ, ਮਤਲਬ ਰੱਬ ਉੱਤੇ ਆ ਤੇ ਥੱਲੇ ਨਹੀਂ ਹੈਗਾ, ਕੀ ਸਮਝਾਂ? ਠੀਕ ਆ ਜੀ। ਰੱਬ ਰੱਬ ਹੀ ਆ, ਉੱਤੇ ਥੱਲੇ ਹਰ ਜਗ੍ਹਾ ਤੇ ਆ। ਔਰ ਨਾਜ਼ਰੀਨ, ਮੇਰੇ ਸੁਣਨੇ ਵਾਲੇ ਨਾਜ਼ਰੀਨ, ਇਹ ਬਾਤ ਨੋਟ ਕਰ ਲੈ ਕਿ ਅਮੂਮੀ ਤੌਰ 'ਤੇ ਹਾਂ ਵੀ ਇਹ ਕਹਿ ਦਿੱਤੀ ਆ ਕਿ ਯਾਰ ਉੱਪਰ ਰੱਬ ਦਾ ਆਸਰਾ, ਉੱਪਰ ਰੱਬ ਅਤੇ ਥੱਲੇ ਤੁਸੀਂ, ਇਹ ਇੰਤਹਾਈ ਗਲਤ ਬਾਤ ਆ। ਇਸ ਮੈਂ ਛੋਟੀ ਛੋਟੀ ਇਹ ਜੋ ਬਾਤੇਂ ਹੋਤੀ ਹੈ, ਇਨਕੋ ਜ਼ਰਾ ਥੋੜ੍ਹਾ ਨਜ਼ਰ ਨਜ਼ਰ ਰੱਖਣਾ ਚਾਹ। ਮੈਂ ਤੁਹਾਡੇ ਕੋਲ ਇੱਕ ਵਸੀਲਾ ਸਮਝ ਕੇ ਆਇਆ। ਅੱਲਾ ਤੁਹਾਡੀ ਖੈਰ ਕਰੇ, ਕਿਤੇ ਅੱਲਾ ਕਰੇ ਇੱਦਾਂ ਹੋ ਜਾਵੇ। ਨਹੀਂ, ਇੱਦਾਂ ਹੀ ਹੋਏਗਾ, ਇੱਦਾਂ ਕਿੱਦਾਂ ਨਾ ਹੋਊ। ਮਹਾਰਾਜ ਆਸ ਲੈ ਕੇ ਆਇਆ, ਹੁਣ ਤੁਸੀਂ ਜਾਣੋ, ਕੋਹੇਨੂਰ ਟੀਮ ਵਾਲੇ ਜਾਣਨ,
ਮੈਂ ਤੇ ਚਾਚੇ ਬੂਟਾ ਨੂੰ ਜਾਣਨਾ, ਭਾਸ਼ ਘਰੋਂ ਜਾਣਨਾ, ਵੱਡੇ ਲੋਕ ਹੋ ਤੁਸੀਂ, ਮੈਂ ਮਾੜਾ ਬੰਦਾ। ਨਹੀਂ ਨਹੀਂ ਤੁਸੀਂ ਬਹੁਤ ਵੱਡਾ ਫਿੱਕ ਪੁਣਾ ਕੀਤਾ, ਕਾਫੀ ਜ਼ਿਆਦਾ ਓਵਰ ਐਕਟ। ਪਛਾਣਾ ਮੇਰੇ ਮੂੰਹੋਂ ਕੁਛ ਵੀ ਨਿਕਲ ਜਾਂਦਾ। ਓ ਯਾਰ ਓਵਰ ਨਾ ਹੋ, ਚਾਚੇ ਦੇ ਮਗਰ ਨਾ ਲੱਗ, ਆਰਾਮ ਨਾਲ ਰੀਅਲ ਜੀ ਗੱਲ ਕਰ, ਕੋ ਪਤਾ ਲੱਗੇ ਵੀ ਤੂੰ ਕੋਈ ਗੱਲ ਕਰ। ਮੈਂ ਇਦਾਂ ਬੜੀ ਮਿਹਰਬਾਨੀ, ਧੰਨਵਾਦ ਕਰਨਾ ਆਪਣਾ ਚਾਚਾ ਜੀ, ਮੈਂ ਤੇ ਐਡਾ ਤੁਹਾਡੇ ਨਾਲ ਪਿਆਰ ਕਰਨਾ, ਮੈਂ ਤੁਹਾਡੇ ਵਾਸਤੇ ਬੜਾ ਕੁਛ ਲਿਖਦਾ, ਲੋਕਾਂ ਨੂੰ ਸੁਣਾਉਂਦਾ ਰਹਿਣਾ, ਤੇ ਮੈਂ ਚਾਚਾ ਬੂਟਾ ਜੀ ਜਿਹੜਾ ਮੇਰਾ ਪਿਆਰ ਆ, ਬੜੀਆਂ ਨਜ਼ਮਾਂ ਲਿਖਦਾ। ਸੁਣਾ ਦੇ ਬੇਟਾ ਫਿਰ ਕੋਈ। ਆ ਹੁਣੇ ਸੁਣਾਵਾ? ਹਾਂ ਹੁਣੇ ਸੁਣਾ। ਤਰਨਮ ਚ ਉਦਾਂ ਹੀ ਸੁਣਾਵਾ ਜਿਸੜਾ ਤੁਹਾਨੂੰ ਆਉਂਦੀ ਆ। ਮੈਂ ਦਾ ਲਾਇਆ ਜਿੰਦ ਜਾਣ ਦਾ, ਚਾਚਾ ਬੂਟੇ ਆ ਰੋਂਦੇ ਨਾ, ਰੋਂਦੇ ਨਾ ਮਾਰੀ, ਮੈਂ ਦਾ ਲਾਇਆ ਜਿੰਦ ਜਾਣ ਦਾ। ਵਾਹ ਜ਼ੂਬੀ ਸ਼ਾਹ, ਰੰਗ ਬਾਜ਼ੀ ਤੇਰੀ ਜੱਗ ਜਾਣ ਦਾ, ਰੰਗ ਬਾਜ਼ੀ ਤੇਰੀ ਜੱਗ ਜਾਣ ਦਾ, ਚਾਚਾ ਬੂਟਿਆ ਰੋਂਦੇ ਨਾ ਮਾਰੀ, ਮੈਂ ਦਾ ਲਾਇਆ ਜਿੰਦ ਜਾਣ ਦਾ, ਚਾਚਾ ਬੂਟਿਆ ਰੋਂਦੇ ਨਾ। ਹੈਲੋ ਜਦੋਂ ਆਖਦਾ ਏ ਫੁੱਲ ਖਿੜ ਪੈਂਦੇ ਨੇ, ਚਾਚਾ ਫੁੱਲ ਖਿੜ ਪੈਂਦੇ ਨੇ, ਹਾਸੇ ਤੇਰੇ ਵੇਖ ਕੇ ਤੇ ਦਿਲ ਤਿੜ ਪੈਂਦੇ ਨੇ, ਹਾਏ ਦਿਲ ਤਿੜ ਪੈਂਦੇ ਨੇ। ਤੂੰ ਟੋਟਾ ਬਣ ਗਿਆ ਮੇਰੀ ਜਾਨ ਦਾ, ਟੋਟਾ ਬਣ ਗਿਆ ਮੇਰੀ ਜਾਨ ਦਾ, ਚਾਚਾ ਬੂਟਿਆ ਰੋਂਦੇ ਨਾ ਮਾਰੀ, ਮੈਂ ਦਾ ਲਾਇਆ ਜਿੰਦ ਜਾਣ ਦਾ, ਕਿਉਂਕਿ ਜਿਹਦੇ ਪਿੱਛੇ ਪੈਣਾ ਹੱਥ ਧੋ ਕੇ ਪੈ ਜਾਣਾ ਏ, ਚਾਚਾ ਹੱਥ ਧੋ ਕੇ ਪੈ ਜਾਣਾ ਏ, ਅਗਲੇ ਨੂੰ ਅਸਲ ਉਹਦਾ ਚਿਹਰਾ ਵਿਖਾਣਾ ਏ, ਉਹਦਾ ਚਿਹਰਾ ਵਿਖਾਣਾ ਏ। ਗੁਰ ਲਿਆ ਕਿੱਥੋਂ ਤੂੰ ਖਪਾਣ ਦਾ, ਗੁਰ ਲਿਆ ਕਿੱਥੋਂ ਤੂੰ ਖਪਾਣ ਦਾ, ਚਾਚਾ ਬੂਟਿਆ ਰੋਂਦੇ ਨਾ ਮਾਰੀ, ਮੈਂ ਦਾ ਲਾਇਆ ਜਿੰਦ ਜਾਣ ਦਾ। ਤੇ ਆਖਰੀ ਆ, ਕੋਹੇਨੂਰ ਚੈਨਲ ਉੱਤੇ ਰੌਣਕਾਂ ਤੂੰ ਲਾਈਆਂ ਨੇ, ਚਾਚਾ ਰੌਣਕਾਂ ਤੂੰ ਲਾਈਆਂ ਨੇ, ਕੋਹੇਨੂਰ ਚੈਨਲ ਉੱਤੇ ਰੌਣਕਾਂ ਤੂੰ ਲਾਈਆਂ ਨੇ, ਚਾਚਾ ਰੌਣਕਾਂ ਤੂੰ ਲਾਈਆਂ ਨੇ। ਹਾਸਿਆਂ ਦੀ ਭੰਡ ਲੈ ਕੇ ਮਹਿਫਿਲਾਂ ਸਜਾਈਆਂ ਨੇ, ਚਾਚਾ ਮਹਿਫਿਲਾਂ ਸਜਾਈਆਂ ਨੇ, ਮਾਣ ਤੂੰ ਐ ਪਾਕਿਸਤਾਨ ਦਾ, ਮਾਣ ਤੂੰ ਐ ਪਾਕਿਸਤਾਨ ਦਾ, ਚਾਚਾ ਬੂਟਿਆ ਰੋਂਦ ਨਾ ਮਾਰੀ, ਮੈਂ ਦਾ ਲਾਇਆ ਜਿੰਦ ਜਾਣ ਦਾ, ਚਾਚਾ ਬੂਟਿਆ ਰੋਂਦ ਨਾ ਵਾਹ। ਕੈਸਾ ਮਤਲਬ ਸ਼ਾਹ ਸਾਹਿਬ, ਅੱਛੀ ਅੱਛੀ ਜਗ੍ਹਾ ਕਹਿ ਕੇ ਵਿੱਚ ਨਿਜ਼ਾਮ, ਮੈਂ ਸਭ ਸਮਝ ਰਿਹਾ। ਅੱਜ ਮੈਂ ਤੁਹਾਨੂੰ ਸੱਚੀ ਗੱਲ ਦੱਸੂੰ ਜੀ ਚਾਚਾ, ਮੇਰੇ ਚਾਹੇ ਤੂੰ ਜਿੰਨੀਆਂ ਵੀ ਗੱਲਾਂ ਮਾੜੀ ਤਰੀਫ ਦੇ ਵਿੱਚ ਤੂੰ ਲਿਖੀਆਂ ਨੇ, ਉਹ ਮੇਰੀਆਂ ਮੈਨੂੰ ਮਿਲ ਗਈਆਂ ਨੇ, ਮੇਰਾ ਇੱਕ ਜ਼ਮੀਰ ਸੁੱਤਾ ਰਹੇਗਾ, ਮੈਂ ਹੁਣ ਕੀ ਕਰਾਂ ਕਿ ਉਹ ਸੌਂਦਾ ਉਹ ਜਿਹੜਾ ਜ਼ਿੰਦਾ ਹੋਵੇ, ਉਹ ਮਰਿਆ ਹੀ ਆ। ਤੁਹਾਡੀ ਨਜ਼ਮ ਦਾ ਮੈਨੂੰ ਜਦੋਂ ਬਹੁਤ ਮਜ਼ਾ ਆ ਰਿਹਾ ਸੀ, ਮੇਰਾ ਅੰਦਰ ਕਹਿ ਰਿਹਾ ਸੀ ਕਿ ਤੂੰ ਢੀਠਾ ਬਣ ਕੇ ਸੁਣੀ ਜਾ, ਜੋ ਕੁਛ ਵੀ ਇੱਥੋਂ ਮਿਲਦਾ ਨਾ ਇਹ ਸਾਰਾ ਕੁਛ ਤੇਰਾ ਹੀ ਆ, ਕੋਈ ਲੋੜ ਨਹੀਂ ਤੈਨੂੰ ਇਹ ਮੰਨਣ ਦੀ ਕਿ ਇਹ ਸਾਰਾ ਕੁਛ ਕਿਸੇ ਹੋਰ ਬੰਦੇ ਦਾ ਜੀ ਜੀ, ਔਰ ਐਸਾ ਮੈਂ ਆਪਣਾ ਹੋ ਗਿਆ ਇਨਸਾਨ। ਵਾਹ ਵਾਹ ਚਾਚਾ ਜੀ, ਇਸ ਮੌਕੇ ਤੇ ਮੈਨੂੰ ਇੱਕ ਸਜ਼ਾ ਯਾਦ ਆ ਗਈ ਜੇ ਮਿਹਰਬਾਨੀ। ਨਾ ਜੀ ਮੈਂ ਨਹੀਂ ਇਹਨੂੰ ਸਜ਼ਾ ਦੱਸਣ ਜਾਣੀ, ਮਿੱਠੇ ਸ਼ੋਰਟ ਬ੍ਰੇਕ ਬਾਅਦ। ਨਾਜ਼ਰੀਨ ਮੈਂ ਅੱਜ ਆਪਸੇ ਬਹੁਤ ਸ਼ਰਮਿੰਦਾ ਹੂੰ ਕਿ ਮੇਰੇ ਸੇ ਜਿਹੜਾ ਜੇ ਵਿਕਟਮ ਕਾ ਸਹੀ ਤਰੀਕਾ ਨਹੀਂ ਬਣਾਇਆ ਗਿਆ,
मैं शर्मिंदा हां। एदा स्क्रिप्ट मैं बड़ा फिका जा बना बैठा ना सी। आ देखो ना 27 लाख दा तुसी बिल कहता घर ओदा जेड़ा बेचारा माड़ा जिहा ਇਹ ਨਾ ਗੱਲਾਂ ਕਿਸੇ ਨੇ ਮੰਨਣੀਆਂ ਨਾ ਆਉਣੀਆਂ ਐਵੇਂ ਪ੍ਰੋਗਰਾਮ ਦਾ ਬੇੜਾ ਕਰ ਲਿਆ ਜੇ। ਆਹੋ ਯਾਰ ਸਹੀ ਕਹਿੰਦੇ ਆ ਤੂੰ ਆਸ਼ਕ, ਇਹ ਤੇਰੀਆਂ ਆਪ ਉਧਰੀਆਂ ਨੇ ਸਾਰੀਆਂ। ਯਾਰ ਮੈਂ ਵੀ ਤਾਂ ਡਾਇਰੈਕਟਰ ਹੂੰ, ਇਹ ਪ੍ਰੋਗਰਾਮ ਤੂੰ ਸਮਝਣ ਲੱਗ ਪਿਆ ਬਸ। ਚਾਹੇ ਜਿਤਨਾ ਵੀ ਕੋਈ ਇਨਸਾਨ ਉਸਕੋ ਜਬ ਨਜ਼ਰ ਆਤਾ ਹੈ ਕਿ ਉਸਕਾ ਇਹ ਨਿਜ਼ਾਮ ਹੈ ਤਾਂ ਫਿਰ ਉਹ ਸ਼ੋਖਾ ਤਾਂ ਹੋਤਾ ਹੀ ਆ ਨਾ। ਉਹ ਜਾਣਦੇ ਯਾਰ ਤੈਨੂੰ, ਤਗੇ ਦਾ 10 ਬੰਦਾ ਭਾਜੀ ਤੁਹਾਨੂੰ ਬੁਲਾ ਲਿਆ, ਤੁਹਾਨੂੰ ਦੱਸਿਆ ਵੀ 27 ਲੱਖ ਦਾ ਬਿੱਲ ਕਹਿ ਦਿਓ, ਕਿਸੇ ਤੇ ਮੰਨਣ ਚਾਉਣੀ ਹੈ ਤੜਾ ਆ ਹੀ ਨਹੀਂ ਸਕਦਾ ਬਿੱਲ ਇਹਨਾਂ ਐਵੇਂ ਡਰਾਮੇਬਾਜ਼ੀਆਂ। ਆਸ਼ਕ ਤੂੰ ਮੇਰਾ ਇੱਕ ਸ਼ੁਰੂ ਸੇ ਜਿਗੜੀ ਬੇਲੇ, ਤੂੰ ਮੈਨੂੰ ਪਹਿਲੇ ਕਿਉਂ ਨਹੀਂ ਰੋਕਿਆ? ਜਨਾਬ ਜੀ ਮੈਂ ਜਦੋਂ ਆਉਣਾ ਹੁੰਦਾ ਨਾ ਤੁਸੀਂ ਹੁੰਦੇ ਆ ਸਾਰਾ ਇੰਤਜ਼ਾਮ ਪਹਿਲੇ ਕੀਤਾ ਹੁੰਦਾ, ਹੁਣ ਮੈਨੂੰ ਇੱਥੇ ਆ ਕੇ ਪਤਾ ਲੱਗਾ ਤੇ ਮੈਂ ਕੀ ਕਰ ਸਕਦਾ? ਘੜੀ ਤੁਸੀਂ ਬੰਨੀ ਆ 30,000 ਵਾਲੀ, ਮੁੰਦਰੀਆਂ ਪਾਈਆਂ ਸੋਨੇ ਦੀਆਂ ਤੁਸੀਂ, 5,000-7,000 ਵਾਲਾ ਤੁਸੀਂ ਸੂਟ ਕਢਾਈ ਵਾਲਾ ਐਡਾ ਸੋਹਣਾ ਪਾ ਕੇ ਆਏ ਜੇ। ਚੱਲ ਹੁਣ ਕੋਈ ਅੱਛੀ ਜਿਹੀ ਗੱਲ ਕਰ, ਬੜਾ ਲੋਕਾਂ ਨੂੰ ਯਕੀਨ ਵੀ ਆਵੇ। ਚਾਚਾ ਜੀ ਗੁਜ਼ਾਰਿਸ਼ ਆਇਆ, ਅਜੇ ਤੁਸੀਂ ਆ ਵੇਖੋ ਕਿ ਅੱਧਾ 24 ਘੰਟਿਆਂ ਦੇ ਵਿੱਚ 12 ਘੰਟੇ ਦੀ ਬਿਜਲੀ ਜਾਂਦੀ ਹੈ, ਅਤੇ ਆਹ ਜ਼ਰਾ ਸੇਨ ਦੇ ਵਿੱਚ ਸੋਚੋ ਕਿ ਜੇ ਇਹ ਵੀ 12 ਘੰਟੇ ਆਉਂਦੀ ਹੁੰਦੀ ਤਾਂ ਫਿਰ ਮੇਰਾ ਬਿੱਲ ਕਿੰਨਾ ਹੁੰਦਾ? ਅਜੇ ਤਾਂ 27 ਲੱਖ ਆ। ਹਾਂਜੀ ਫਿਰ 53 ਲੱਖ ਹੋਣਾ, ਅਤੇ ਫਿਰ 53 ਲੱਖ ਹੋਣਾ ਸੀਗਾ। ਮੈਂ 15-20 ਦਿਨ ਹੋ ਗਿਆ ਪਿਛਲੇ, ਮੈਂ ਖੁਆਰ ਹੋ ਕੇ ਕੰਮ 'ਤੇ ਨਹੀਂ ਜਾ ਸਕਦਾ। ਕਿਆ ਕਹਤੇ ਹੈ ਐਕਸੀਡੈਂਟ ਸਾਹਿਬ? ਉਹ ਕਹਿੰਦੇ ਜੀ ਮੇਰੇ ਵਸ ਦਾ ਰੋਗ ਨਹੀਂ, ਜਿੱਡੀ ਫਿੰਗਰ ਆ ਫਿੰਗਰ, ਆਹ ਮੈਂ ਕਰ ਨਹੀਂ ਸਕਦਾ, ਮੇਰੇ ਇਖਤਿਆਰ 'ਚ ਨਹੀਂ ਗਾ। ਹੁਣ ਦੱਸੋ ਮੈਂ ਕਿਹਨੂੰ, ਵਜ਼ੀਰ ਆਲਮ ਨੂੰ ਆਖਾਂ ਕਿਹਨੂੰ ਆਖਾਂ? ਹੈਲੋ ਓਏ, ਸਲਾਮ ਅਲੈਕਮ। ਵਾਲਕਮ ਸਲਾਮ। ਓ ਯਾਰ ਕੁਛ ਖੁਦਾ ਦਾ ਖੌਫ ਕਾ ਯਾਰ, ਸਾਨੂੰ ਬੇਵਕੂਫ ਸਮਝਿਆ ਤੂੰ ਯਾਰ, ਪਾਗਲ ਅਸੀਂ ਯਾਰ। ਓ ਯਾਰ ਜੇ ਮੇਰੇ ਕੋਲੋਂ ਕੋਈ ਮਿਸਟੇਕ ਆ ਜੋ ਹੋ ਗਈ ਹੈ ਤਾਂ ਤੁਸੀਂ ਮੰਨ ਲਓ, ਤੁਸੀਂ ਸਹੀ ਸਮਝੀ ਜਾਓ ਹਾਂ ਉਸ ਬੰਦੇ ਨੂੰ। ਓ ਯਾਰ ਮੇਰੀ ਗੱਲ ਸੁਣ ਭਾਈ, ਐਡੇ ਅਸੀਮ ਨਹੀਂ ਹੈਗੇ ਬੇਵਕੂਫ, ਬੰਦਾ ਬੁਲਾ ਕੇ ਸਾਫ਼ ਉਹਦੀ ਗੱਲ ਤੋਂ ਪਤਾ ਲੱਗਣ ਦਿਆ ਯਾਰ, ਝੂਠਾ ਹੈਗਾ ਸਕ੍ਰਿਪਟ, ਉਹਦੇ ਕੋਲ ਸਹੀ ਨਹੀਂ ਬੋਲਿਆ ਜਾਂਦਿਆ। ਠਹਿਰ ਜੋ ਇੱਕ ਮਿੰਟ, ਉਹਦੇ ਕੋਲ ਗੱਲ ਸਹੀ ਹੋਣ ਨਹੀਂ ਤੇ 27 ਲੱਖ ਦਾ ਬਿੱਲ ਆ ਗਿਆ, ਮੇਰਾ ਘਰ ਵਿਕ ਜੂ, ਮੇਰੇ ਬੱਚੇ ਰੋਲ ਜਾਣਗੇ, ਮੇਰਾ ਫਲਾਹ ਹੋ ਜੂਗਾ, ਮੈਂ 24 ਦਾ ਵੇਚ ਕੇ ਕਿਤੇ 27 ਦਾ ਕਰੂੰਗਾ, ਦਿਮਾਗ ਖਰਾਬ ਆ ਸਾਡਾ। ਜਨਾਬ ਦਾ ਕੀ ਨਾਮ ਹੈ? ਮੇਰਾ ਨਾਮ ਮਕਸੂਦ। ਕੀ ਕਰਦੇ ਹੋ? ਬੇਇੱਜ਼ਤੀ ਕਰਦਾ ਜੀ। ਹਾਂ ਬੇਇੱਜ਼ਤੀ ਕਰਦਾ? ਵਾਲਦ ਦੀ ਵੀ ਤੇ ਕਰਦੇ ਹੋ? ਹਾਂਜੀ ਆਪਣੇ ਘਰਦਿਆਂ ਦੀ ਵੀ ਇਸ ਤਰ੍ਹਾਂ ਕਰਦੇ ਹੋ? ਓ ਯਾਰ ਮੈਨੂੰ ਗੱਲਾਂ 'ਚ ਨਾ ਲਾ, ਦਿਮਾਗ ਨਾ ਖਰਾਬ ਕਰ। 27 ਲੱਖ ਦਾ ਜੀ ਬਿੱਲ ਆ ਗਿਆ ਜੀ, ਮੇਰਾ 24 ਲੱਖ ਦਾ ਘਰ ਹੈ ਜੀ, ਮੇਰੇ ਕੋਲ ਪਰਚੀ ਬਿੱਲ ਘਰ ਰਹਿ ਗਿਆ, ਉਹਦੀ ਜਗ੍ਹਾ ਤੇ ਤੁਹਾਡੇ ਗਾਣੇ ਦੀ ਪਰਚੀ ਆ ਗਈ ਜੀ, ਤੁਹਾਡੀ ਤਾਰੀਫ ਕਰ ਦਿੱਤੀ। ਇਹ ਉਹਦਾ ਕਸੂਰ ਆ? ਇੱਕ ਪਾਸੇ ਮਰ ਗਿਆ ਮੈਂ, ਲੁੱਟਿਆ ਗਿਆ, ਦੂਜੇ ਪਾਸੇ ਬਿੱਲ ਘਰ ਰਹਿ ਗਿਆ, ਉਹਦੀ ਜਗ੍ਹਾ ਤੇ ਤੁਹਾਡਾ ਗਾਣਾ ਆ ਗਿਆ। ਭਾਈ ਜੀ ਇਹਨਾਂ ਨੂੰ ਮੈਂ ਤੇ ਲੈ ਕੇ ਆਉਣਾ, ਬੰਦਾ ਕੋ ਫਿੱਕਾ ਨਿਕਲਿਆ ਮਿੱਠਾ ਨਿਕਲਿਆ, ਤੁਹਾਡੀ ਕਿਸਮਤ ਹੁੰਦੀ ਹੈ। ਉੱਪਰੋਂ ਉਹ ਜਿਹੜੀਆਂ ਗਾਣਾ ਸੁਣਾ ਕੇ ਜਿਸ ਕਿਸ ਕਿਸਮ ਦੀਆਂ ਸਾਨੂੰ ਵਰਦਾਂ ਮੂਰਖੀ ਬੰਦੇ ਸੁਣਾਉਂਦੇ ਆ ਸਾਨੂੰ, ਜਿੱਦਾਂ ਦੇ ਮੁਸ਼ਕਲ ਸੁਰ ਸਾਨੂੰ ਸਮਝਾ ਕੇ ਅਗਲੇ ਕਹਿ ਰਹੇ ਨੇ ਜਗ੍ਹਾ ਕਿ ਇੱਦਾਂ ਹੁੰਦੀ ਹੈ, ਤੇ ਸਮਝੋ ਬਾਹਰ ਹੈ ਮੇਰੀ ਕੀ ਨਿਜ਼ਾਮ। ਬਿਲਕੁਲ ਤੁਸੀਂ ਸਹੀ ਗੱਲ ਕੀਤੀ ਜਨਾਬ, ਮੈਂ ਵੀ ਉਹਦਾ ਇਹੀ ਪਿੱਟਣ ਨਿਆ ਕਿ ਮੈਨੂੰ ਆਪ ਸ਼ਰਮਿੰਦਗੀ ਹੋ ਰਹੀ ਹੈ ਕਿ ਯਾਰ ਗੱਲ ਬਣਦੀ ਨਹੀਂ, ਮੈਂ ਉੱਤੇ ਬੈਸੀ ਜਾ ਰਿਹਾ ਕੋ ਮੰਨਣ ਚ ਗੱਲ। ਤੁਸੀਂ ਇਹਨਾਂ ਦੀਆਂ ਗੱਲਾਂ ਵੱਲ ਤਵੱਜੋ ਨਹੀਂ ਕਰਨਾ। ਗੱਲ ਹੈ ਕਿ ਨਾ ਤੇ 27 ਲੱਖ ਬੇਲੇ ਨਾਲ ਆ ਸਕਦਾ, ਨਾ ਗੌਰਮੈਂਟ ਏਡੀ ਬੇਵਕੂਫ ਆ ਕੇ ਇਹਨਾਂ ਨੂੰ ਪੇਸ਼। ਮੇਰੀ ਬਾਤ ਹੋਈ ਹੈ ਐਕਸੀਡੈਂਟ ਸੇ, ਵੋ ਕਹਤਾ ਹੈ ਜੀ ਕਿ 27 ਲੱਖ ਰੁਪਏ ਐਸੇ ਕਰਨਾ, ਉਸਮੇ ਕਮੀ ਕਰਨੀ, ਮੇਰੇ ਇਖਤਿਆਰ ਮੈਂ ਨਹੀਂ ਆ। ਮੈਨੇ ਕਿਹਾ ਭਾਈ 27 ਲੱਖ ਤੋਂ ਬਿੱਲ ਹੈ ਹੀ ਨਹੀਂ, ਇਹ ਤੋ ਟੈਕਨੀਕਲ ਜਾਂ ਕ੍ਰੈਡੀਕਲ ਲੈਡਰ ਹੈ, ਕੋਈ ਵੀ ਨਹੀਂ ਮੰਨਣ ਦਿਆ ਮੇਰੇ ਕੋਲ। ਜੇ ਗਲਤੀ ਬਕਵਾਸ ਬੌਂਗੀ ਵੱਜ ਗਈ ਤਾਂ ਉਹਨੂੰ ਹੁਣ ਚਲੋ ਰਫਾ ਦਫਾ ਕਰ ਰਹਾ। ਚਲੋ ਜੀ ਮੈਂ ਤੁਹਾਨੂੰ ਮਾਫ਼ ਕੀਤਾ, ਮੇਰੇ ਵੱਲੋਂ ਤੁਹਾਡੀ ਗਲਤੀ ਤੁਹਾਡੀ ਮਾਫ਼, ਆਵਾਮ ਹੁਣ ਤੁਹਾਨੂੰ ਕਰੇ ਨਾ ਕਰੇ ਭਾਵੇਂ, ਮੇਰੇ ਜੀ ਬੱਚੇ ਰੁਲ ਗਏ, ਮੇਰੀ ਬੁੱਢੀ ਚਲੀ ਗਈ ਛੱਡ ਕੇ, ਮੇਰਾ ਪਤਾ ਨਹੀਂ ਕੀ ਬੰਦਾ ਪੁੱਛੇ ਵੀ ਬੁੱਢੀ ਨੂੰ ਤੂੰ ਬਿੱਲ ਆਪਣੇ ਕੋਲੋਂ ਪਾਇਆ ਵੀ ਜਿਹੜਾ ਬੁੱਢੀ ਤੇਰੀ ਛੱਡ ਕੇ ਚਲੀ ਗਈ ਤੈਨੂੰ, ਕੋਈ ਸਕ੍ਰਿਪਟ ਤੇ ਹੋਵੇ ਨਾ ਯਾਰ ਕੋਈ, ਕੈਸਾ ਤੇਰਾ ਦੰਦ ਕੱਢਣ ਵਾਲੇ ਡਾਕਟਰ ਦਾ ਮੂੰਹ ਮਾਮਾ, ਇਹਨੂੰ ਹੁਣ ਕਹਿ ਕੋਈ ਘੱਟ ਕਰੇ ਥੋੜਾ ਜਿਹਾ, ਕੋਈ 2-3 ਹਜ਼ਾਰ ਰੁਪਇਆ ਜਿਹੜਾ ਨਾ ਉਹ ਇਹਦਾ ਕਰਾ ਦਿੰਦੇ ਅਸੀਂ। ਆ 2-2.5 ਹਜ਼ਾਰ ਤੇ ਵਧੀਆ ਅੱਗੇ ਵੀ ਦਿੰਦੇ ਆ, ਚੱਲ ਗਰਮੀਆਂ ਚ ਦੇ ਲਵਾਂਗੇ ਇੱਕ ਵਾਰੀ। ਜਿੰਨਾ ਕੁ ਤੁਹਾਡਾ ਨਜ਼ਰ ਆਉਂਦਾ ਨਾ ਹਿਸਾਬ ਕਿਤਾਬ, ਉਸ ਹਿਸਾਬ ਦੇ ਨਾਲ ਸਕ੍ਰਿਪਟ ਰੱਖੋ, 25-27 ਲੱਖ ਜਿਹੜੀ ਮੰਨਣ ਚ ਵੀ ਨਾ ਆਵੇ। ਲੇਕਿਨ ਆਸ਼ਕ ਸਾਹਿਬ ਬਾਕੀਆਂ ਚ ਜਾਣਾ, ਇਹਨਾਂ ਨੂੰ ਵੀ ਜਿਹੜਾ ਟੀਵੀ ਤੇ ਆਉਣ ਦਾ ਸ਼ੌਕ ਸਿਗਾ, ਪਰ ਇੱਥੇ ਇੱਦਾਂ ਬਹਿਣਾ ਕੋਈ ਐਡਾ ਸੌਖਾ ਨੇ। ਚਲੋ ਤੁਸੀਂ ਭੂਏ ਚੜਾਇਆ ਨਾ, ਐਸਾ ਮੂੰਹ ਜਿਵੇਂ ਦੌੜਨ ਵਾਲਾ ਕਛੂਆ ਹੁੰਦਾ। ਕਛੂਆ ਤੇ ਭੱਜਦਾ ਹੀ ਨੀ, ਹੋ ਸਕਦਾ ਜ਼ੀਨੀ ਤੌਰ ਤੇ ਭੱਜਦਾ ਹੀ ਹੋਵੇ। ਹਾਂ ਇਹ ਹੋ ਸਕਦਾ। ਸਰੀ ਚਾਚਾ ਜੀ ਇਹਨਾਂ ਦਾ ਗੱਲ ਕਰਨ ਦਾ ਕੀ ਮਕਸਦ ਆ? ਵੀ ਉਹ ਜਿਹੜਾ ਲੀਗਲ ਕਹਿੰਦੇ ਕਰਨਾ ਆ, ਤੇ ਉਹਦੇ ਵੀ ਪੈਸੇ ਪੂਸੇ ਉੱਥੇ ਲੱਗਣਗੇ, ਉਹ ਵੀ ਮੈਂ ਦੇਣੇ ਆ? ਨਹੀਂ ਉਹ ਫਿਕਰ, ਤੂੰ ਕੁਛ ਨਹੀਂ ਦੇਣਾ। ਮੈਂ ਤੇ ਨਹੀਂ ਦੇਵਾਂਗਾ, ਇਦਾਂ ਦੀ ਗੱਲ ਕੋਈ ਨਹੀਂ ਹੋਣੀ। ਨਹੀਂ ਨਹੀਂ ਇੰਜ ਨਹੀਂ, ਇੱਕ ਤੇ ਮੈਨੂੰ ਬਿੱਲ ਇੰਨਾ ਪਿਆ, ਉੱਤੋਂ ਖਰੇ ਦਾ ਫੈਸਲਾ ਤੁਹਾਡੇ ਨਾਲ ਵੀ ਕੀ ਹੁੰਦਾ? ਨਹੀਂ ਜੀ ਸਾਡੇ ਨਾਲ ਜਿਹੜਾ ਹੋਣਾ ਸੀ ਉਹ ਤੇ ਅੱਜ ਹੋ ਗਿਆ, ਇਹ ਚਾਚਾ ਜੀ ਮਿਸਾਲ ਉਹ ਬਣ ਗਈ ਹੈ।
ਜਿਵੇਂ ਲੋਕੀ ਕਹਿੰਦੇ ਨੀ ਕਿਸੇ ਨੂੰ ਉਹ ਸਿੰਗਰ ਬੁਲਾਇਆ ਤੇ ਬਹੁਤ ਬੁਰਾ ਗਾਉਂਦਾ ਸੀ ਤੇ ਉਹਨਾਂ ਨੇ ਕਿਹਾ ਤੂੰ ਗਾਈ ਜਾ ਮੈਂ ਉਹਨੂੰ ਲੱਭਣ ਨਿਆ ਜਿਹੜਾ ਤੈਨੂੰ ਲੈ ਕੇ ਆਇਆ ਇਹਦਾ ਉਹ ਹਿਸਾਬ ਆ ਇਹ ਹੁਣ ਤੁਸੀਂ ਬੋਲੀ ਜਾਓ ਤੁਹਾਨੂੰ ਕੋਈ ਟੈਨਸ਼ਨ ਨਹੀਂ ਇਹ ਫੜਿਆ ਉਹਨੇ ਜਾਣਾ ਜਿਹੜਾ ਤੁਹਾਨੂੰ ਲੈ ਕੇ ਆਇਆ ਜ਼ੂਬੀ ਸ਼ਾਹ ਸਾਹਿਬ ਗੱਲ ਆਪਕੋ ਇੱਕ ਮਿੰਟ ਜਾਜੇ ਇੱਕ ਮਿੰਟ ਜੀ ਜੀ ਗੱਲ ਇਹ ਤੁਹਾਨੂੰ ਇਹ ਲੱਗਦਾ ਹੁੰਦਾ ਕਿ ਅਸੀਂ ਟੀਵੀ ਤੇ ਬਹਿ ਕੇ ਬੜਾ ਆਪਣੀ ਵੱਲੋਂ ਪਤਾ ਨਹੀਂ ਕੀ ਕਰਨ ਨੇ ਪਰ ਕੱਖ ਨਹੀਂ ਹੁੰਦਾ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀ ਤਜਰਬੇ ਦੇ ਨਾਲ ਆਉਂਦੀਆਂ ਨੇ ਲੇਕਿਨ ਤੁਸੀਂ ਚਾਚਾ ਜੀ ਦੇ ਮਗਰ ਲਾ ਕੇ ਬੇੜਾ ਗਰਕ ਕਰ ਦਿੱਤਾ ਜਿਹੜਾ ਕਿਸੇ ਫਸੇ ਹੋਏ ਬੰਦੇ ਨੂੰ ਇਸ ਤਰ੍ਹਾਂ ਜਿੱਦਾਂ ਮੈਂ ਪਰੇਸ਼ਾਨ ਆ ਉਹਨੂੰ ਹੈਲਪ ਦੀ ਆਸ ਲਵਾ ਕੇ ਤੇ ਮੁੜ ਕੇ ਹੈਲਪ ਨਾ ਕਰੇ ਉਹਦੀ ਕਿੰਨੀ ਕੁ ਸਜ਼ਾ ਆ ਉਹ ਵੀ ਮੈਨੂੰ ਦੱਸੋ ਉਹਦੀ ਸਜ਼ਾ ਜਿਹੜੀ ਇਹ ਹੀ ਆ ਕਿ ਉਸ ਬੰਦੇ ਨੂੰ ਦੁਬਾਰਾ ਬੁਲਾਓ ਨਾ ਅਸ਼ਕ ਆਪ ਆਪਣੇ ਬਾੜੇ ਆਈ ਤੋਂ ਟੁੱਟ ਗਈ ਲੇਕਿਨ ਇੱਕ ਵਿਕਟਮ ਤੇ ਇੱਕ ਲਾਇਰ ਗੱਲ ਕਰਦਾ ਹੋਵੇ ਤੇ ਤੀਜਾ ਬੰਦਾ ਵਿੱਚ ਬੋਲੇ ਤੇ ਉਹਦੀ 6 ਮਹੀਨੇ ਸਜ਼ਾ ਹੈ ਅਗਲੇ ਪ੍ਰੋਗਰਾਮ ਤੱਕ ਕਰ ਲਈਏ ਆਸ਼ਕ ਸਾਹਿਬ ਕੋ ਇਜਾਜ਼ਤ ਦੀਜੀਏ ਬਹੁਤ ਫਿੱਕਾ ਪ੍ਰੋਗਰਾਮ ਸੀ ਅੱਲਾ ਹਾਫਿਜ਼